ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ। ਮੈਂ ਹਾਂ ਤੁਹਾਡੇ ਨਾਲ ਅਰਸ਼ਦੀਪ। ਅਮਰੀਕਾ ਦੇ ਸਮੇਤ ਦੁਨੀਆ ਦੇ ਵੱਖ-ਵੱਖ ਦੇਸ਼ਾਂ ਵਿੱਚ ਕਰੋਨਾ ਵਾਇਰਸ ਦੇ ਕਾਰਨ ਲਗਾਏ ਗਏ ਲਾਕਡਾਊਨ ਨੂੰ ਹੁਣ ਖੋਲ੍ਹਣ ਦਾ ਦੌਰ ਸ਼ੁਰੂ ਹੋ ਗਿਆ। ਕਰੀਬ ਸਾਰੇ ਮੁਲਕਾਂ ਦੇ ਵਿੱਚ ਜਨਜੀਵਨ ਤੇ ਆਰਥਿਕ ਸਰਗਰਮੀਆਂ ਜੋ ਨੇ ਉਹ ਪੂਰੀ ਤਰ੍ਹਾਂ ਲੀਹ ਦੇ ਉੱਤੇ ਆ ਗਈਆਂ ਨੇ। ਪਾਬੰਦੀਆਂ ਹਟਾਈਆਂ ਜਾ ਰਹੀਆਂ ਨੇ। ਇਸ ਗੱਲ ਵਿੱਚ ਕੋਈ ਵੀ ਸ਼ੱਕ ਨਹੀਂ ਹੈ ਕਿ ਹਵਾਈ ਸੇਵਾਵਾਂ ਤੋਂ ਲੈ ਕੇ ਸਮੁੱਚੇ ਆਵਾਜਾਈ ਪ੍ਰਬੰਧ ਦੇ ਠੱਪ ਹੋ ਜਾਣ ਦੇ ਨਾਲ ਹਰ ਤਰ੍ਹਾਂ ਦੇ ਵਪਾਰਕ ਸਨਅਤੀ ਸਰਗਰਮੀ ਦੇ ਬੰਦ ਹੋ ਜਾਣ ਦੇ ਨਾਲ ਸਮੁੱਚਾ ਜਨਜੀਵਨ ਵਾਇਰਸ ਦੇ ਡਰ ਦੇ ਕਾਰਨ ਠੱਪ ਹੋ ਗਿਆ ਤੇ ਦੁਨੀਆ ਵਿੱਚ ਇੱਕ ਨਵੀਂ ਆਰਥਿਕ ਮੰਦੀ ਆ ਗਈ ਹੈ। ਵੱਡੇ ਪੱਧਰ ਉੱਤੇ ਲਾਕਡਾਊਨ ਦੇ ਕਰਕੇ ਲਗਾਈਆਂ ਗਈਆਂ ਪਾਬੰਦੀਆਂ ਦੇ ਕਾਰਨ ਕਰੋਨਾ ਆਫਤ ਦਾ ਕਹਿਰ ਕਾਫੀ ਘਟਿਆ ਨਜ਼ਰ ਆ ਰਿਹਾ, ਪਰ ਇਸ ਦੇ ਨਾਲ ਇਹ ਸਵਾਲ ਹੁਣ ਉੱਠਣੇ ਸ਼ੁਰੂ ਹੋ ਗਏ ਨੇ ਕਿ ਕਰੋਨਾ ਵਾਇਰਸ ਦਾ ਦੂਜਾ ਪੜਾਅ ਕਿੰਨਾ ਕੁ ਮਾਰੂ ਸਾਬਿਤ ਹੋ ਸਕਦਾ ਹੈ। ਇਸ ਵਿਰੁੱਧ ਤਿਆਰੀ ਕਿਵੇਂ ਕੀਤੀ ਜਾਵੇ, ਕਿਵੇਂ ਬਚਿਆ ਜਾਵੇ ਇਹਦੇ ਤੋਂ। ਦੂਜੇ ਪੜਾਅ ਦਾ ਖੌਫ ਵੱਧ ਰਿਹਾ, ਕਿਤੇ ਨਾ ਕਿਤੇ ਲਾਕਡਾਊਨ ਖੁੱਲ ਰਿਹਾ ਤੇ ਕਿਤੇ ਨਾ ਕਿਤੇ ਖੌਫ ਵੱਧ ਰਿਹਾ। ਮਾਈਕ ਰਿਆਨ WHO ਦੇ ਜੋ ਡਾਇਰੈਕਟਰ ਨੇ, ਉਹਨਾਂ ਨੇ ਦੱਸਿਆ ਕਿ ਦੂਜਾ ਪੜਾਅ ਆ ਸਕਦਾ ਜੇ ਅਸੀਂ ਸਹੀ ਤਰ੍ਹਾਂ ਦੇ ਨਾਲ ਰੀਓਪਨ ਨਾ ਕਰਾਂਗੇ। ਦੂਜੀ ਵੇਵ ਹੀ ਨਹੀਂ ਆਵੇਗੀ, ਬਲਕਿ ਪੂਰੀ ਭਿਆਨਕ ਪੀਕ ਆ ਸਕਦੀ ਹੈ। When we speak about a second wave, classically what we often mean is that there will be a first wave, the disease by itself effectively goes to a very low level and then occurs a number of months later. What we're concerned about, and that may be a reality for many countries in a number of months' time, but we need to be also cognizant of the fact that the disease can jump up at any time. We cannot make assumptions that just because the disease is on the way down now that it's going to keep going down and then we're going to get a number of months to get ready for a second wave. We may get a second peak in this wave. This happened during pandemics in the past. It certainly happened in the pandemic of 1919 and the Spanish flu. We got a second peak, not necessarily a second wave. And therefore, I think right now, countries in Europe, countries in North America, many other countries around the world in Southeast Asia have to continue to put in place the public health and social measures, the surveillance measures, the public health measures, the testing measures, and a comprehensive strategy to ensure that we continue on a downward trajectory. ਹੁਣ ਦੇਸ਼ਾਂ ਦਾ ਤਜਰਬਾ ਦੱਸਦਾ ਹੈ ਕਿ ਵਾਇਰਸ ਦੇ ਕੇਸ ਨੂੰ ਲੱਭਣਾ, ਪੀੜਤਾਂ ਨੂੰ ਵੱਖਰਾ ਕਰਨਾ, ਟੈਸਟ ਕਰਨੇ, ਮਰੀਜ਼ਾਂ ਦੀ ਸੰਭਾਲ ਕਰਨਾ ਤੇ ਇਸ ਬਿਮਾਰੀ ਦੇ ਇਨੀਸ਼ੀਅਲ ਲੈਸਨ ਦਿੰਦਾ ਹੈ। ਇਸ ਵਾਇਰਸ ਨੂੰ ਰੋਕਣ ਦੇ ਲਈ ਕੋਈ ਵੈਕਸੀਨ ਨਾ ਹੋਣ ਦੇ ਕਾਰਨ ਹਾਲ ਦੀ ਘੜੀ ਸਾਰਿਆਂ ਦਾ ਜ਼ੋਰ ਇਸ ਗੱਲ ਦੇ ਉੱਤੇ ਲੱਗਿਆ ਹੋਇਆ ਹੈ ਕਿ ਵਾਇਰਸ ਪੀੜਤ ਦੇ ਹਰ ਸੰਪਰਕ ਨੂੰ ਲੱਭ ਕੇ ਕੁਆਰੰਟੀਨ ਕਰਨਾ ਸਭ ਤੋਂ ਬਿਹਤਰ ਕਦਮ ਹੋਵੇਗਾ। ਅਮਰੀਕਾ ਦੇ ਵਿੱਚ ਪਿਛਲੇ 2 ਮਹੀਨਿਆਂ ਦੇ ਦੌਰਾਨ ਕਈ ਸੂਬਿਆਂ ਦੇ ਅੰਦਰ ਕਰੋਨਾ ਵਾਇਰਸ ਨੇ ਕਹਿਰ ਮਚਾਇਆ ਹੋਇਆ, ਜਿਸ ਕਾਰਨ 1 ਲੱਖ ਤੋਂ ਵੱਧ ਮੌਤਾਂ ਹੋ ਚੁੱਕੀਆਂ ਨੇ। ਅਮਰੀਕਾ ਵਿੱਚ ਰਾਸ਼ਟਰਪਤੀ ਚੋਣਾਂ ਦੇ ਲਈ ਡੈਮੋਕ੍ਰੈਟਿਕ ਪਾਰਟੀ ਦੇ ਵੱਲੋਂ ਮਜ਼ਬੂਤ ਉਮੀਦਵਾਰ ਨੇ ਜੋ ਬਾਈਡਨ ਉਪ ਰਾਸ਼ਟਰਪਤੀ ਰਹੇ ਨੇ। ਉਹਨਾਂ ਨੇ ਦੇਸ਼ ਵਿੱਚ ਕਰੋਨਾ ਵਾਇਰਸ ਦੇ ਕਾਰਨ ਮਾਰੇ ਗਏ 1 ਲੱਖ ਲੋਕਾਂ ਦੇ ਪਰਿਵਾਰਾਂ ਦੇ ਲਈ ਵੀਡੀਓ ਸੰਦੇਸ਼ ਵੀ ਜ਼ਾਹਿਰ ਕੀਤਾ, ਸੋਗ ਜਾਰੀ ਕੀਤਾ। ਉਹਨਾਂ ਕਿਹਾ ਕਿ ਆਪਣੇ ਸੰਦੇਸ਼ ਦੇ ਵਿੱਚ ਕਿ ਤੁਸੀਂ ਸਾਰੇ ਜੋ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਹੋ, ਤੁਹਾਡੇ ਨੁਕਸਾਨ ਦੇ ਲਈ ਮੈਨੂੰ ਅਫਸੋਸ ਹੈ। ਉਹਨਾਂ ਆਖਿਆ ਕਿ ਰਾਸ਼ਟਰ ਤੁਹਾਡੇ ਨਾਲ ਦੁਖੀ ਹੈ। ਜਾਰੀ ਕੀਤੇ ਗਏ ਵੀਡੀਓ ਦੇ ਵਿੱਚ ਬਾਈਡਨ ਨੇ ਉਹਨਾਂ ਲੋਕਾਂ ਨੂੰ ਸਿੱਧੇ ਤੌਰ ਦੇ ਉੱਤੇ ਸੰਬੋਧਨ ਕੀਤਾ ਜਿਨ੍ਹਾਂ ਨੇ ਆਪਣੇ ਰਿਸ਼ਤੇਦਾਰਾਂ, ਆਪਣੇ ਦੋਸਤਾਂ ਨੂੰ ਗਵਾਇਆ। ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਵੀ ਨਿੱਜੀ ਦੁੱਖਾਂ ਦਾ ਸਾਹਮਣਾ ਕੀਤਾ ਸੀ। ਉਹਨਾਂ ਨੇ ਸਵੀਕਾਰਦਿਆਂ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਮੈਨੂੰ ਪਤਾ ਹੈ ਕਿ ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ। ਬਾਈਡਨ ਨੇ 1972 ਦੇ ਵਿੱਚ ਇੱਕ ਕਾਰ ਹਾਦਸੇ ਵਿੱਚ ਆਪਣੀ ਪਹਿਲੀ ਪਤਨੀ ਤੇ ਆਪਣੀ ਬੇਟੀ ਨੂੰ ਗਵਾਇਆ ਸੀ ਤੇ ਹੁਣ 2015 ਦੇ ਵਿੱਚ ਕੈਂਸਰ ਦੇ ਕਾਰਨ ਉਸਨੇ ਆਪਣੇ ਬੇਟੇ ਨੂੰ ਵੀ ਗਵਾ ਦਿੱਤਾ ਸੀ। ਫਿਰ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਛਾਤੀ ਦੇ ਵਿੱਚ ਇੱਕ ਬਲੈਕ ਹੋਲ ਦੇ ਵਿੱਚ ਤੁਸੀਂ ਧੱਸਦੇ ਜਾ ਰਹੇ ਹੋ, ਤੁਹਾਡਾ ਦਮ ਘੁੱਟ ਰਿਹਾ ਹੋਵੇ। My fellow Americans, there are moments in our history so grim, so heartrending, that they're forever fixed in each of our hearts, a shared grief. Today is one of those moments. 100,000 lives have now been lost to this virus here in the United States alone, each one leaving behind a family that will never again be whole. I think I know what you're feeling. You feel like you're being sucked into a black hole in the middle of your chest. It's suffocating. Your heart is broken. There's nothing but a feeling of emptiness right now. For most of you, you weren't able to be there when you lost your beloved family member or best friend. For most of you, you weren't able to be there when they died, alone. With the pain, the anger, and the frustration,
you'll wonder whether or not you'll ever be able to get anywhere from here. It's made all the worse by knowing that this is a fateful milestone we should have never reached. We could have been avoided. According to a study done by Columbia University, if the administration had acted just 1 week earlier to implement social distancing and do what it had to do, just 1 week sooner, as many as 36,000 of these deaths might have been averted. To all of you who are hurting so badly, I'm so sorry for your loss. I know there's nothing I or anyone else can say or do to dull the sharpness of the pain you feel right now. But I can promise you from experience, the day will come when the memory of your loved one will bring a smile to your lips before it brings a tear to your eyes. My prayer for all of you is that day will come sooner rather than later. But I promise you it will come. And when it does, you know you can make it. God bless each and every one of you and the blessed memory of the one you lost. This nation grieves with you. Take some solace from the fact we all grieve with you. ਪਰ ਹੁਣ ਅਮਰੀਕਾ ਵੀ ਹੋਰਨਾਂ ਬਹੁਤ ਸਾਰੇ ਮੁਲਕਾਂ ਦੇ ਵਾਂਗ ਇਸ ਵਾਇਰਸ ਤੋਂ ਇਸ ਬਿਮਾਰੀ ਤੋਂ ਮੁੜ ਉਭਰਨ ਲੱਗਿਆ ਪਰ ਬਹੁਤ ਸਾਰੇ ਸਿਹਤ ਮਾਹਰ ਅਮਰੀਕਾ ਅੰਦਰ ਕੋਰੋਨਾ ਵਾਇਰਸ ਦਾ ਦੂਜਾ ਪੜਾਅ ਸ਼ੁਰੂ ਹੋਣ ਦੇ ਖਤਰੇ ਨੂੰ ਲੈ ਕੇ ਬੇਹੱਦ ਚਿੰਤਤ ਵਿੱਚ ਹਨ ਅਜਿਹੇ ਮਾਹਰ ਇਸ ਵੇਲੇ ਵਾਇਰਸ ਦੀ ਦੂਜੀ ਲਹਿਰ ਕਿੰਨੇ ਕੁ ਭਿਆਨਕ ਹੋ ਸਕਦੀ ਹੈ ਇਸ ਦੇ ਬਾਰੇ ਚਿੰਤਤ ਨੇ ਪੂਰੀ ਦੁਨੀਆ ਦੀਆਂ ਸਰਕਾਰਾਂ ਇਸ ਸਵਾਲ ਦਾ ਹੱਲ ਕਰਨ ਦੇ ਲਈ ਜੂਝ ਰਹੀਆਂ ਨੇ ਨਿਊਯਾਰਕ ਵੀ ਬਿਮਾਰੀ ਤੋਂ ਮੁੜ ਉਭਰਨ ਲੱਗਿਆ ਗਵਰਨਰ ਨੇ ਦੱਸਿਆ ਕਿ ਕੇਸ ਥੱਲੇ ਨੂੰ ਜਾ ਰਹੇ ਨੇ ਅਸੀਂ ਵਧੀਆ ਕਰ ਰਹੇ ਹਾਂ ਪਰ ਸਾਨੂੰ ਲੋੜ ਹੈ ਕਿ ਅਸੀਂ ਇੱਕ ਦੂਜੇ ਤੋਂ ਸੋਸ਼ਲ ਡਿਸਟੈਂਸ ਬਣਾ ਕੇ ਰੱਖੀਏ That's what the American people need. Number of hospitalizations down. Great news. Rolling average down. Number of intubations down. Number of new COVID cases down to the lowest level since this ever started, just about 200. Amen. Number of lives lost, 73. That's the lowest level that we have seen since this started. So again, in this absurd new reality, that is good news. Any other time and place, when we lose 73 New Yorkers, it's tragic. It's tragic now, but relative to where we've been, we're on the other side of the curve, and that is the lowest number that we've had. So we thank all the healthcare staff once again, doctors, nurses who have been doing a fantastic job. And you see, we went up the mountain very quickly. That spike took us up very quickly. And it took a long time to come down, but we're still coming down. ਹਰ ਦੇਸ਼ ਦਾ ਕੋਰੋਨਾ ਵਾਇਰਸ ਨਾਲ ਨਿਪਟਣ ਦਾ ਤਰੀਕਾ ਭਾਵੇਂ ਵੱਖੋ ਵੱਖਰਾ ਹੈ ਪਰ ਮੂਲ ਸਬਕ ਇਹੋ ਜਿਹੇ ਹੀ ਮਿਲ ਰਹੇ ਨੇ ਸਾਰੇ ਦੇਸ਼ਾਂ ਦੇ ਅੰਦਰ ਵਾਇਰਸ ਪੀੜਤ ਲੋਕਾਂ ਨੂੰ ਲੱਭਣ ਲਈ ਵੱਧ ਤੋਂ ਵੱਧ ਟੈਸਟ ਕੀਤੇ ਜਾ ਰਹੇ ਨੇ ਪੀੜਤ ਵਿਅਕਤੀਆਂ ਨੂੰ ਆਈਸੋਲੇਟ ਵਾਰਡਾਂ ਵਿੱਚ ਰੱਖਿਆ ਜਾ ਰਿਹਾ ਹੈ ਸੰਭਾਲ ਕੀਤੀ ਜਾ ਰਹੀ ਹੈ ਜੇ ਹੋਰ ਈਜ਼ੀ ਤਰੀਕੇ ਦੇ ਨਾਲ ਈਜ਼ੀ ਵੇ ਦੇ ਨਾਲ ਕਹਿਣਾ ਹੋਵੇ ਤਾਂ ਵਾਇਰਸ ਦੀ ਕੜੀ ਨੂੰ ਤੋੜਨ ਦੇ ਲਈ ਸਰੀਰਕ ਦੂਰੀਆਂ ਸਭ ਤੋਂ ਵੱਡਾ ਮੰਤਰ ਹੈ ਇਸੇ ਲਈ ਦੁਨੀਆ ਭਰ ਵਿੱਚ ਸਿਹਤ ਮਾਹਰ ਸਰਕਾਰਾਂ ਇਹੀ ਹਦਾਇਤਾਂ ਜਾਰੀ ਕਰ ਰਹੀਆਂ ਨੇ ਗਾਈਡਲਾਈਨਸ ਦੇ ਰਹੀਆਂ ਨੇ ਕਿ ਸੋਸ਼ਲ ਡਿਸਟੈਂਸ ਫਿਜ਼ੀਕਲ ਡਿਸਟੈਂਸ ਬਣਾ ਕੇ ਰੱਖੋ ਲੋਕ ਵੱਧ ਤੋਂ ਵੱਧ ਘਰਾਂ ਦੇ ਵਿੱਚ ਰਹਿਣ ਘਰਾਂ ਤੋਂ ਬਾਹਰ ਨਾ ਨਿਕਲਣ ਕਿਉਂਕਿ ਪਹਿਲਾਂ ਜਦੋਂ ਇਹ ਵੇਵ ਸ਼ੁਰੂ ਹੋਈ ਸੀ ਉਦੋਂ ਕਿਹਾ ਜਾ ਰਿਹਾ ਸੀ ਕਿ ਇਹ ਜੋ ਵਾਇਰਸ ਹੈ ਇਸ ਨੂੰ ਲੈਣ ਦੇ ਲਈ ਅਸੀਂ ਬਾਹਰ ਜਾ ਰਹੇ ਹਾਂ ਇਹ ਵਾਇਰਸ ਸਾਡੇ ਘਰਾਂ ਦੇ ਵਿੱਚ ਨਹੀਂ ਹੈ ਅਸੀਂ ਜਦੋਂ ਬਾਹਰ ਜਾਵਾਂਗੇ ਬਾਹਰ ਕਿਸੇ ਨਾਲ ਕੰਟੈਕਟ ਦੇ ਵਿੱਚ ਆਵਾਂਗੇ ਤੇ ਫਿਰ ਘਰ ਦੇ ਵਿੱਚ ਵਾਪਸ ਆਵਾਂਗੇ ਤਾਂ ਇਹ ਅਸੀਂ ਬਾਹਰੋਂ ਲੈ ਕੇ ਆ ਰਹੇ ਹਾਂ ਘਰਾਂ ਦੇ ਵਿੱਚ ਅਸੀਂ ਸੇਫ ਹਾਂ ਸੁਰੱਖਿਅਤ ਹਾਂ 1 ਮੀਟਰ ਤੋਂ ਵੱਧ ਸਰੀਰਕ ਫਾਸਲਾ ਰੱਖਿਆ ਜਾਵੇ ਮੂੰਹ ਅਤੇ ਨੱਕ ਮਾਸਕ ਦੇ ਨਾਲ ਢੱਕ ਕੇ ਰੱਖੇ ਜਾਣ ਹੁਣ ਹਰ ਕੋਈ ਕਹਿ ਰਿਹਾ ਮਾਸਕ ਪਾਉਣੇ ਲਾਜ਼ਮੀ ਹੋ ਜਾਣਗੇ ਇਹ ਮਕਸਦ ਹਾਸਲ ਕਰਨ ਦੇ ਲਈ ਵੱਖ-ਵੱਖ ਦੇਸ਼ਾਂ ਨੇ ਜਨ ਜੀਵਨ ਨੂੰ ਘਰਾਂ ਤੱਕ ਹੀ ਸੀਮਿਤ ਰੱਖ ਦੇਣ ਦੇ ਲਈ ਲਾਕਡਾਊਨ ਲਗਾਇਆ ਐਮਰਜੈਂਸੀ ਲਗਾਈ ਕਰਫਿਊ ਤੱਕ ਲਗਾ ਦਿੱਤੇ ਗਏ ਸ਼ਾਇਦ ਦੁਨੀਆ ਵਿੱਚ ਪਹਿਲੀ ਵਾਰ ਹੈ ਕਿ ਵੱਡੀ ਪੱਧਰ ਉੱਤੇ ਇਕਾਂਤਵਾਸ ਕੇਂਦਰ ਬਣਾਏ ਗਏ ਨੇ ਬਹੁਤ ਸਾਰੇ ਮਾਹਰਾਂ ਦਾ ਕਹਿਣਾ ਹੈ ਕਿ ਏਸ਼ੀਆ ਤੋਂ ਆ ਰਹੇ ਅੰਕੜਿਆਂ ਨੂੰ ਦੇਖ ਕੇ ਪਤਾ ਲੱਗਦਾ ਹੈ ਕਿ ਜੰਗੀ ਪੱਧਰ ਉੱਤੇ ਟੈਸਟਿੰਗ ਕਰਨਾ ਟ੍ਰੇਸਿੰਗ ਕਰਨਾ ਕੁਆਰੰਟਾਈਨ ਕਰਨਾ ਦੂਜੀ ਲਹਿਰ ਨੂੰ ਕੰਟਰੋਲ ਕਰਨ ਦਾ ਸਿਰਫ ਤੇ ਸਿਰਫ ਤਰੀਕਾ ਹੈ ਨਿਊਯਾਰਕ ਦੇ ਗਵਰਨਰ ਨੇ ਐਂਡਰਿਊ ਕੋਮੋ ਜਿੱਥੇ ਬਹੁਤ ਜ਼ਿਆਦਾ ਕੇਸ ਪਾਏ ਜਾ ਰਹੇ ਸੀ
ਹੌਟਸਪੌਟ ਜਿਹੜਾ ਅਮਰੀਕਾ ਦੇ ਵਿੱਚ ਉਹ ਨਿਊਯਾਰਕ ਬਣ ਕੇ ਸਾਹਮਣੇ ਆਇਆ ਸੀ। ਉਹਨਾਂ ਨੇ ਕਿਹਾ ਕਿ ਮੈਂ ਹੁਣ ਕਾਰਜਕਾਰੀ ਸੰਦੇਸ਼ ਇੱਕ ਆਦੇਸ਼ ਹੈ ਉਹਦੇ ਉੱਤੇ ਇੱਕ ਦਸਤਖਤ ਕਰਨ ਜਾ ਰਿਹਾ ਜਿਸ ਨਾਲ ਕਾਰੋਬਾਰਾਂ ਨੂੰ ਉਹਨਾਂ ਗਾਹਕਾਂ ਦੇ ਅੰਦਰ ਆਉਣ ਤੋਂ ਦਾਖਲੇ ਤੋਂ ਮਨਾ ਕੀਤਾ ਜਾਵੇਗਾ ਜਿਹੜੇ ਮਾਸਕ ਨਹੀਂ ਪਹਿਨ ਰਹੇ। ਡੈਮੋਕ੍ਰੇਟਸ ਨੇ ਵੀ ਵਾਰ-ਵਾਰ ਕਿਹਾ ਕਿ ਮਾਸਕ ਦੀ ਵਰਤੋਂ ਦੇ ਨਾਲ ਕਰੋਨਾ ਵਾਇਰਸ ਦੇ ਫੈਲਣ ਨੂੰ ਸੀਮਿਤ ਕਰ ਸਕਦਾ ਹੈ। ਇਹ ਨੋਟ ਕਰਦੇ ਹੋਏ ਕਿ ਫਰੰਟਲਾਈਨ ਹੈਲਥ ਕਰਮਚਾਰੀਆਂ ਵਿੱਚ ਵਾਇਰਸ ਦੀਆਂ ਦਰਾਂ ਖੇਤਰ ਦੀ ਆਮ ਆਬਾਦੀ ਨਾਲੋਂ ਘੱਟ ਹੋ ਸਕਦੀਆਂ ਨੇ। ਕੋਮੋ ਨੇ ਆਖਿਆ ਕਿ ਤੁਸੀਂ ਮਾਸਕ ਨਹੀਂ ਲਾਉਣਾ ਚਾਹੁੰਦੇ, ਵਧੀਆ ਨਾ ਲਗਾਓ, ਪਰ ਤੁਸੀਂ ਕਿਸੇ ਬਿਜ਼ਨਸ ਦੇ ਵਿੱਚ ਵੀ ਨਹੀਂ ਜਾ ਸਕਦੇ। ਬਿਜ਼ਨਸ ਦੇ ਜੋ ਮਾਲਕ ਹੈ ਉਹਨਾਂ ਨੂੰ ਇਹ ਅਧਿਕਾਰ ਹੋਵੇਗਾ ਕਿ ਜੇ ਤੁਹਾਡੇ ਕੋਲ ਮਾਸਕ ਨਹੀਂ ਪਾਏ ਤਾਂ ਤੁਸੀਂ ਉਸ ਬਿਜ਼ਨਸ ਦੇ ਵਿੱਚ, ਉਸ ਸਟੋਰ ਦੇ ਵਿੱਚ ਐਂਟਰ ਨਹੀਂ ਕਰ ਸਕਦੇ। Today I'm signing an executive order that authorizes private businesses to deny entrance to people who do not wear a mask or a face covering. I have been working to communicate this message about masks and how effective they are. They are deceptively effective. They are amazingly effective. And we've made them mandatory in public settings, public transportation, etc. But when we're talking about reopening stores and places of business, we're giving the store owners the right to say, if you're not wearing a mask, you can't come in. That store owner has a right to protect themselves. That store owner has a right to protect the other patrons in that store. You don't want to wear a mask? Fine. But you don't have a right to then go into that store if that store owner doesn't want you to. ਅਮਰੀਕਾ ਦੇ ਵਿੱਚ ਇਸ ਵੇਲੇ ਰਾਜਾਂ ਨੂੰ ਵੱਡੇ ਪੱਧਰ ਤੇ ਪਾਬੰਦੀਆਂ ਹਟਾਉਣ ਦੇ ਹੁਕਮ ਦੇ ਦਿੱਤੇ ਗਏ ਨੇ। ਵੱਖ-ਵੱਖ ਰਾਜਾਂ ਦੇ ਗਵਰਨਰਸ ਦੇ ਵੱਲੋਂ ਪਾਬੰਦੀਆਂ ਹਟਾਉਣ ਦੇ ਲਈ ਹੁਕਮ ਜਾਰੀ ਕਰ ਦਿੱਤੇ ਗਏ ਨੇ। ਉਂਝ ਤਾਂ ਅਮਰੀਕਾ ਅੰਦਰ ਸਾਰੇ ਕਾਰੋਬਾਰ ਪੂਰੀ ਤਰ੍ਹਾਂ ਪਹਿਲਾਂ ਵੀ ਠੱਪ ਨਹੀਂ ਹੋਏ ਸੀ, ਪਰ ਫਿਰ ਵੀ ਬਹੁਤ ਸਾਰੀਆਂ ਪਾਬੰਦੀਆਂ ਲਗਾਈਆਂ ਗਈਆਂ ਸਨ। ਹੁਣ 50 ਰਾਜਾਂ ਨੇ 2 ਮਹੀਨਿਆਂ ਦੇ ਬਾਅਦ ਲੱਗੀਆਂ ਪਾਬੰਦੀਆਂ ਹਟਾਉਣ ਲਈ ਯਤਨ ਕਰਨੇ ਸ਼ੁਰੂ ਕੀਤੇ ਨੇ। ਵੱਖ-ਵੱਖ ਸੂਬਿਆਂ ਵਿੱਚ ਪਾਬੰਦੀਆਂ ਹਟਾਉਣ ਦੇ ਵੱਖਰੇ-ਵੱਖਰੇ ਫੈਸਲੇ ਲਏ ਜਾ ਰਹੇ ਨੇ। ਹਾਲਾਂਕਿ ਮਿਨੀਸੋਟਾ ਤੇ ਟੈਕਸਸ ਦੇ ਸਮੇਤ ਕੁਝ ਰਾਜਾਂ ਦੇ ਵਿੱਚ ਵਾਇਰਸ ਪੀੜਤਾਂ ਦੇ ਕੇਸਾਂ ਦੇ ਵਿੱਚ ਵਾਧਾ ਵੀ ਹੋ ਰਿਹਾ ਤੇ ਪਬਲਿਕ ਹੈਲਥ ਅਧਿਕਾਰੀਆਂ ਦੀ ਚੇਤਾਵਨੀ ਹੈ ਕਿ ਇੱਕਦਮ ਢਿੱਲ ਦੇਣ ਦੇ ਨਾਲ ਵਾਇਰਸ ਪੀੜਤਾਂ ਦੀ ਗਿਣਤੀ ਵਿੱਚ ਵਾਧਾ ਹੋ ਸਕਦਾ ਹੈ। ਬਹੁਤ ਸਾਰੇ ਮਾਹਿਰਾਂ ਦਾ ਕਹਿਣਾ ਹੈ ਕਿ ਇਹ ਗੱਲ ਵਪਾਰਕ ਲੋਕ ਹੀ ਤੈਅ ਕਰਨਗੇ ਕਿ ਅਜਿਹੀਆਂ ਵਪਾਰਕ ਖੁੱਲ੍ਹਾਂ ਦੇ ਨਾਲ ਉਹਨਾਂ ਨੂੰ ਕਿੰਨਾ ਕੁ ਲਾਭ ਮਿਲਦਾ ਤੇ ਲੋਕਾਂ ਦਾ ਅਜਿਹੀਆਂ ਖੁੱਲ੍ਹਾਂ ਦੇ ਪ੍ਰਤੀ ਰਿਸਪੌਂਸ ਕਿਹੋ ਜਿਹਾ ਆਉਂਦਾ। ਉਂਝ ਰਾਜਾਂ ਦੇ ਵੱਲੋਂ ਸਾਰੇ ਰੀਟੇਲ ਸਟੋਰ ਖੋਲ੍ਹ ਦਿੱਤੇ ਗਏ ਨੇ। ਚਰਚਿਜ਼ ਨੂੰ ਖੋਲ੍ਹਣ ਤੇ ਵਿਚਾਰ ਕੀਤਾ ਜਾ ਰਿਹਾ ਹੈ। ਕਸੀਨੋ ਵੀ ਅਗਲੇ ਪੜਾਵਾਂ ਦੇ ਵਿੱਚ ਖੋਲ੍ਹੇ ਜਾ ਰਹੇ ਨੇ। ਇੱਥੋਂ ਤੱਕ ਕਿ ਬਾਰਸ, ਰੈਸਟੋਰੈਂਟਸ ਨੂੰ ਵੀ ਖੋਲ੍ਹ ਦਿੱਤੀ ਜਾ ਰਹੀ ਹੈ। ਲੋਕ ਪੈਟੀਓ ਤੇ ਬੈਠ ਕੇ ਆਪਣਾ ਲੰਚ ਡਿਨਰ ਇੰਜੋਏ ਕਰ ਰਹੇ ਨੇ, ਪਰ ਬਹੁਤ ਸਾਰੇ ਰਾਜਾਂ ਦੇ ਵਿੱਚ ਅਜੇ ਅਦਾਲਤਾਂ ਦਾ ਕੰਮਕਾਜ ਵੀ ਨਹੀਂ ਖੁੱਲਿਆ। 47 counties have self-attested to having those plans of actions in place as relates to PPE, having the adequate number of testing, ability to cohort individuals that have tested positive or have come into contact with someone who's tested positive, a focus and frame of really beginning to protect the most vulnerable in their counties, be it the skilled nursing facilities, our homeless, those in other congregate facilities, including our corrections facilities. That is part of the attestation process. 47 of the 58 counties currently have self-attested to having those plans of action in place. Along those lines, they will be able to add in barbershops and hair salons to those regional variations starting today. ਪੂਰੀ ਦੁਨੀਆ ਦੇ ਵਿੱਚ ਇਸ ਵੇਲੇ ਕਰੋਨਾ ਵਾਇਰਸ ਆਫਤ ਦੇ ਕਾਰਨ ਲਾਕਡਾਊਨ ਨਾਲ ਵੱਡੀ ਆਰਥਿਕ ਮੰਦੀ ਛਾਈ ਹੋਈ ਹੈ। ਅਮਰੀਕਾ ਵਿੱਚ ਵੀ ਇਸ ਵੇਲੇ 3 ਕਰੋੜ ਤੋਂ ਵਧੇਰੇ ਲੋਕ ਰੁਜ਼ਗਾਰ ਖੋ ਚੁੱਕੇ ਨੇ। ਵੱਡੀ ਗਿਣਤੀ ਵਪਾਰਕ ਅਦਾਰੇ ਸਨਅਤ ਮੰਦਹਾਲੀ ਦੇ ਦੌਰ ਵਿੱਚ ਪਹੁੰਚ ਰਹੇ ਨੇ। ਇੱਕ ਪਾਸੇ ਦੇਸ਼ ਨੂੰ ਕਰੋਨਾ ਵਾਇਰਸ ਦੇ ਦੂਜੇ ਦੌਰ ਵਿੱਚ ਸ਼ਾਮਲ ਹੋਣ ਤੋਂ ਬਚਾਉਣਾ ਤੇ ਦੂਜੇ ਪਾਸੇ ਦੇਸ਼ ਦੀ ਨਿੱਘਰ ਰਹੀ ਹਾਲਤ ਨੂੰ ਮੁੜ ਉਭਾਰਨਾ। ਇਹਨਾਂ ਦੋਹਾਂ ਮਾਮਲਿਆਂ ਵਿੱਚ ਸੰਤੁਲਨ ਬਣਾ ਕੇ ਚੱਲਣਾ ਬੇਹੱਦ ਮੁਸ਼ਕਿਲ ਭਰਿਆ ਕੰਮ ਬਣ ਗਿਆ। ਰਾਸ਼ਟਰਪਤੀ ਡੋਨਾਲਡ ਟਰੰਪ ਜੋ ਹਮੇਸ਼ਾ ਕੋਈ ਨਾ ਕੋਈ ਨਵੀਂ ਸਟੇਟਮੈਂਟ ਜਾਰੀ ਕਰ ਦਿੰਦੇ ਨੇ, ਉਹਨਾਂ ਨੇ ਦੂਜੀ ਵੇਵ ਦਾ ਜੋ ਖੌਫ ਬਣਿਆ ਹੋਇਆ, ਡਰ ਬਣਿਆ ਹੋਇਆ, ਉਹਦੇ ਲਈ ਕਹਿ ਦਿੱਤਾ ਕਿ ਦੂਜੀ ਵੇਵ ਆਵੇ ਨਾ ਆਵੇ, ਜਿੰਨੀ ਮਰਜ਼ੀ ਵੱਡੀ ਪੀਕ ਆ ਜਾਵੇ, ਅਮਰੀਕਾ ਦੀ ਆਰਥਿਕਤਾ ਨੂੰ ਮੁੜ ਬੰਦ ਨਹੀਂ ਕੀਤਾ ਜਾਵੇਗਾ। ਇਕਨੋਮੀ ਚਲਦੀ ਰਹੇਗੀ। People say that's a very distinct possibility. It's standard, and we're going to put out the fires. We're not going to close the country. We're going to put out the fires. There could be, whether it's an ember or a flame, we're going to put it out.
but we're not closing our country. I think we're going to be helping people out. We're going to be getting some money for them during the artificial, because it really is, it's an artificial closure. And now we're going to be able to open it up. This isn't like for long-term problems, and it takes years and years to have it come back. The Depression took 12 years more, 14, 15 years. We're going to be back next year, maybe even in the fourth quarter, in a few months, we're going to be back. Because we closed it, and now we open it. But I would say there could be one more nice shot, one more nice dose. Therapeutically, we have some things coming out which we think are going to be great, but they have to be tested quickly, and we're doing it very quickly. Look, I don't want to have a stadium where you're supposed to have a person and then 7 empty seats and then another person. So we might do some outdoor big ones, and we may also just wait till the stadiums can open up. I think it's going to be soon. We'll go to a place like Florida. We'll go to a place like maybe Georgia or some other place where they're going to be opening up. Whoever opens up first. The demand has been incredible to get going with the rallies. I just hear the music in the background. I'm saying we've had rallies like nobody's ever had, and we would love to get back to that. I think it's going to be sooner rather than later. ਵੱਖ-ਵੱਖ ਮੁਲਕਾਂ ਵਿੱਚ ਵਾਇਰਸ ਨੂੰ ਰੋਕਣ ਲਈ ਵੈਕਸੀਨ ਤੇ ਦਵਾਈਆਂ ਤਿਆਰ ਕਰਨ ਦੀ ਦੌੜ ਲੱਗ ਗਈ ਹੈ। ਅਮਰੀਕਾ ਨੇ ਦਾਅਵਾ ਕੀਤਾ ਕਿ ਉਹਨਾਂ ਵੱਲੋਂ ਤਿਆਰ ਕੀਤੀ ਗਈ ਵੈਕਸੀਨ ਦੇ ਮਨੁੱਖਾਂ ਉੱਪਰ ਟੈਸਟ ਹੋਣੇ ਸ਼ੁਰੂ ਹੋ ਗਏ ਨੇ। ਇਸੇ ਤਰ੍ਹਾਂ ਚੀਨ, ਬ੍ਰਾਜ਼ੀਲ, ਬ੍ਰਿਟਾਨੀਆ ਨੇ ਵੀ ਵੈਕਸੀਨ ਤਿਆਰ ਕਰਨ ਦੇ ਦਾਅਵੇ ਕੀਤੇ ਨੇ, ਪਰ ਅਜੇ ਤੱਕ ਇਹਨਾਂ ਦਾਅਵਿਆਂ ਦੀ ਪ੍ਰਮਾਣਿਕਤਾ ਸਾਹਮਣੇ ਨਹੀਂ ਆ ਸਕੀ ਹੈ। ਲੱਖਾਂ ਨੂੰ ਮਾਰਨ ਲਈ ਜ਼ਿੰਮੇਵਾਰ ਇਹ ਵਾਇਰਸ ਨੂੰ ਸਿਰਜਣਾ ਸੌਖਾ ਕੰਮ ਨਹੀਂ ਹੋਵੇਗਾ, ਪਰ ਕਈ ਮਾਰ ਆਸ ਕਰ ਰਹੇ ਨੇ ਇਹ ਹੋਰ ਕਿਰਨ ਆ ਰਹੀ ਹੈ। ਉਹਨਾਂ ਦੇ ਮੁਤਾਬਿਕ ਜਿਵੇਂ HIV ਦਾ ਕੋਈ ਵੀ ਵੈਕਸੀਨ ਨਹੀਂ ਤਿਆਰ ਕੀਤਾ ਜਾ ਸਕਿਆ, ਪਰ ਕਈ ਕਿਸਮ ਦੇ ਐਂਟੀਵਾਇਰਲ ਡਰੱਗਸ ਦੀ ਮਦਦ ਦੇ ਨਾਲ ਏਡਜ਼ ਦੇ ਮਰੀਜ਼ਾਂ ਵਿੱਚ ਮੌਤ ਦੀ ਦਰ ਨੂੰ ਘਟਾਉਣ ਅਤੇ ਚੰਗੀ ਸਿਹਤ ਪ੍ਰਦਾਨ ਕਰਨ ਵਿੱਚ ਚੌਖੀ ਤਰੱਕੀ ਪਾਈ ਜਾ ਰਹੀ ਹੈ। ਮੁਮਕਿਨ ਹੈ ਕਿ ਕਰੋਨਾ ਵਾਇਰਸ ਦੇ ਵੈਕਸੀਨ ਦੀ ਤਲਾਸ਼ ਦੇ ਜੋ ਉਦਮ ਹੋ ਰਹੇ ਨੇ, ਉਹਨਾਂ ਦੇ ਚੱਲਦਿਆਂ ਸਾਇੰਸ ਕੋਈ ਬਦਲਵੇਂ ਨੁਸਖੇ ਨੂੰ ਇਜਾਦ ਕਰ ਲਵੇ, ਕੋਈ ਨਵਾਂ ਨੁਸਖਾ ਬਣਾ ਲਵੇ ਜੋ ਮਨੁੱਖਤਾ ਨੂੰ ਰਾਹਤ ਬਖਸ਼ ਦੇਵੇ। ਆਸ ਉਮੀਦ ਹੀ ਹੈ ਮਨੁੱਖ ਲਈ ਸਭ ਤੋਂ ਵੱਡੀ ਕਰਾਮਾਤ ਬਣ ਸਕਦੀ ਹੈ। ਹੋਰ ਅਪਡੇਟਸ ਦੇ ਲਈ ਦੇਖਦੇ ਰਹੋ ਸਾਂਝਾ ਟੀਵੀ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।